ਅੱਜ ਬਹੁਤ ਵਰੇ ਹੋ ਗਏ ਹੈ 1984 ਤੋਂ ਬਾਅਦ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਸਾਡੇ ਇਨਕਲਾਬੀ ਆਗੂ ਸੀਗੇ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਰੱਖਿਆ ਕੀਤੀ, ਉਹਨਾਂ ਨੇ ਆਖਰੀ ਸਮੇਂ ਦੇ ਵਿੱਚ ਹੁਕਮ ਦਿੱਤਾ ਸੀ ਕਿ ਜੇ ਇੰਡੀਆ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਉਹ ਦਿਨ ਗਿਆ, ਅੱਜ ਚੜ੍ਹਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਸੇ ਅਸੂਲ ਦੇ ਉੱਤੇ ਅੱਜ ਇੰਨੇ ਵਰੇ ਲੜਾਈ ਅਮਨ ਪਸੰਦ ਤਰੀਕੇ ਦੇ ਨਾਲ ਲੜੀ ਹੈ। ਸਾਡੇ ਉੱਤੇ ਬਹੁਤ ਪਰਚੇ ਹੋਏ ਹੈ ਬਗਾਵਤ ਦੇ, ਸੈਡੀਸ਼ਨ ਦੇ, ਪਰ ਤਾਂ ਵੀ ਅਸੀਂ ਸੁਪਰੀਮ ਕੋਰਟ ਦੇ ਕੋਲੇ ਗਏ ਹਾਂ, ਜਿਸ ਨੇ ਆਰਡਰ ਦਿੱਤਾ ਹੈ ਕਿ ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰਨੀ ਬਿਲਕੁਲ ਕਾਨੂੰਨ ਦੇ ਅੰਦਰ ਹੈ ਤੇ ਬਗਾਵਤ ਨਹੀਂ ਹੈ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇੰਡੀਆ ਦੀ ਹਕੂਮਤ ਹੈ, ਜਿਹੜਾ ਖਾਲਿਸਤਾਨ ਤੇ ਸਿੱਖਾਂ ਦਾ ਮਸਲਾ ਹੈ, ਜਿਹੜਾ ਗ੍ਰਹਿ ਵਜ਼ਾਰਤ ਹੈ ਦਿੱਲੀ ਦੇ ਵਿੱਚ, ਮਿਨਿਸਟਰੀ ਆਫ ਹੋਮ ਅਫੇਅਰਸ, ਉਹਦੇ ਤਹਿਤ ਸਿੱਖਾਂ ਦੇ ਮਸਲੇ ਆਉਂਦੇ ਹੈ। ਪਰ ਜਦੋਂ 1984 ਦੇ ਵਿੱਚ ਫੌਜ ਨੇ ਹਮਲਾ ਕੀਤਾ, ਫਿਰ ਜਿਹੜਾ ਰੱਖਿਆ ਦਾ ਮਹਿਕਮਾ ਹੈਗਾ ਡਿਫੈਂਸ ਮਿਨਿਸਟਰੀ, ਉਹਦੇ ਥੱਲੇ ਇਹ ਮਸਲਾ ਆਇਆ ਹੋਇਆ। ਹੁਣ ਨਵੀਂ ਗੱਲ ਹੈ ਕਿ ਖਾਲਿਸਤਾਨ ਦੀ ਗੱਲ ਅੱਗੇ ਵੱਧ ਰਹੀ ਹੈ। ਅਸੀਂ ਕਮਜ਼ੋਰੀ ਕਰਕੇ, ਚੁੱਪ ਕਰਕੇ ਨਹੀਂ ਬੈਠੇ ਹੋਏ। ਅੱਜ ਤੁਸੀਂ ਦੇਖਦੇ ਹੋ ਕਿ ਜਿਹੜੇ ਸਾਡੇ ਵਿਦੇਸ਼ੀ ਮਾਮਲਿਆਂ ਦੇ ਵਜ਼ੀਰ ਹੈ, ਫੋਰਨ ਮਿਨਿਸਟਰ, ਜਿਨ੍ਹਾਂ ਦਾ ਨਾਮ ਹੈਗਾ ਜੈ ਸ਼ੰਕਰ ਸਾਹਿਬ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਅਸੀਂ ਕੈਨੇਡਾ ਦੀ ਹਕੂਮਤ ਨੂੰ ਤਾੜਨਾ ਕੀਤੀ ਹੈ ਕਿ ਜਿਹੜੇ ਉਹ ਉੱਥੇ ਰੈਫਰੈਂਡਮ ਕਰਾ ਰਹੇ ਆ ਕਿ ਸਿੱਖ ਖਾਲਿਸਤਾਨ ਚਾਹੁੰਦੇ ਹੈ ਕਿ ਨਹੀਂ। ਹੁਣ ਜਿਹੜਾ ਰੈਫਰੈਂਡਮ ਹੁੰਦਾ ਹੈ, ਇਹ ਜਨਮਤ ਹੁੰਦੀ ਹੈ, ਲੋਕਾਂ ਦੀ ਮਤ ਹਾਸਲ ਕਰਦੀ ਹੈ ਰੈਫਰੈਂਡਮ ਦੇ ਰਾਹੀਂ। ਦੂਸਰਾ ਹੁੰਦਾ ਹੈ ਜਮਹੂਰੀਅਤ ਦਾ ਅਸੂਲ ਕਿ ਇਲੈਕਸ਼ਨ ਹੋਣੇ ਚਾਹੀਦੇ ਆ, ਉਹਦੇ ਨਾਲ ਵੀ ਆਪਾਂ ਲੋਕਾਂ ਦੀ ਮਤ ਸਾਨੂੰ ਪਤਾ ਲੱਗ ਜਾਂਦਾ ਹੈ। ਤੀਜਾ, ਜਮਹੂਰੀਅਤ ਦੇ ਕੋਲੇ ਇੱਕ ਹੋਰ ਅਸੂਲ ਹੈ, ਉਹ ਹੈ ਪਲੇਬਸਾਈਟ ਦਾ, ਜਿਹਨੂੰ ਅਸੀਂ ਕਹਿੰਦੇ ਹਾਂ ਰਾਇਸ਼ੁਮਾਰੀ। ਔਰ 1948 ਦੇ ਵਿੱਚ ਯੂਨਾਈਟਿਡ ਨੇਸ਼ਨ ਸੁਪਰੀਮ ਕੋਰਟ ਨੇ ਇੱਕ ਮਤਾ ਪਾਸ ਕਰਤਾ ਸੀ ਕਿ ਜਿਹੜਾ ਕਸ਼ਮੀਰ ਦਾ ਮਸਲਾ ਬੜਾ ਗੁੰਝਲਦਾਰ ਹੈ, ਉੱਥੇ ਰਾਇਸ਼ੁਮਾਰੀ ਪਲੇਬਸਾਈਟ ਹੋਣੀ ਚਾਹੀਦੀ ਹੈ, ਜਿਹੜਾ ਕਿ ਅਜੇ ਤੱਕ ਇੰਡੀਆ ਨੇ ਉਹਦਾ ਮਾਣ ਨਹੀਂ ਕੀਤਾ, ਨਾ ਉਸ ਮਤੇ ਨੂੰ ਅਜੇ ਤੱਕ ਮੰਨਣ ਨੂੰ ਤਿਆਰ ਹੈ। ਹੁਣ ਜਿਹੜਾ ਕੈਨੇਡਾ ਦੇ ਉੱਤੇ ਇਲਜ਼ਾਮ ਲਾ ਰਹੇ ਹੈ ਸਾਡੇ ਜੈ ਸ਼ੰਕਰ ਜੀ, ਵਿਦੇਸ਼ੀ ਵਜ਼ੀਰ, ਫੋਰਨ ਮਿਨਿਸਟਰ, ਉਹ ਕਹਿੰਦੇ ਆ ਕਿ ਉੱਥੇ ਰੈਫਰੈਂਡਮ ਜਿਹੜੀ ਇਹ ਰਾਏ ਹੈਗੀ ਹੈ, ਮਤ ਹੈ, ਰਾਏ ਮਤ, ਇਹ ਕਿਉਂ ਕੈਨੇਡਾ ਹਾਸਲ ਕਰ ਰਿਹਾ। ਹੁਣ ਜੇ ਕੈਨੇਡਾ ਇੱਕ ਜਮਹੂਰੀਅਤ ਪਸੰਦ ਮੁਲਕ ਹੈ ਤੇ ਉੱਥੇ ਰੈਫਰੈਂਡਮ, ਰਾਏ ਲੈਣੀ, ਇਲੈਕਸ਼ਨ ਕਰਾਉਣੇ, ਇਹ ਜਮਹੂਰੀਅਤ ਦੀ ਜੜ ਹੈ, ਜਿਹਦੇ ਨਾਲ ਅਮਨ ਪਸੰਦ ਤਰੀਕੇ ਦੇ ਨਾਲ ਲੋਕ ਆਪਣੀ ਰਾਏ ਦੇ ਦਿੰਦੇ ਹੈ ਤੇ ਉਸੇ ਮਤੇ ਨੂੰ ਲਾਗੂ ਕੀਤਾ ਜਾਂਦਾ ਹੈਗਾ। ਇੰਡੀਆ ਕਹਿ ਰਿਹਾ ਹੈ ਕੈਨੇਡਾ ਨੂੰ ਕਿ ਤੁਸੀਂ ਰੈਫਰੈਂਡਮ, ਰਾਏ ਮਤ ਕਿਉਂ ਲੈ ਰਹੇ ਹੋ, ਇਹ ਨਜਾਇਜ਼ ਹੈ। ਪਰ ਜਮਹੂਰੀਅਤ ਦਾ ਅਸੂਲ ਹੈ ਕਿ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਰਹਿਣਾ ਹੈ, ਖੂਨ ਖਰਾਬਾ ਨਹੀਂ ਹੋਣ ਦੇਣਾ, ਡਕੈਤੀਆਂ ਨਹੀਂ ਵੱਜਣ ਦੇਣੀਆਂ, ਗੋਲੀਆਂ ਨਹੀਂ ਮਾਰਨੀਆਂ, ਤੇ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਫੈਸਲੇ ਕਰਾਉਣੇ ਆ। ਹੁਣ ਜਿੱਥੋਂ ਤੱਕ ਰਾਏ ਮਤ ਦੀ ਗੱਲ ਹੈ, ਰੈਫਰੈਂਡਮ ਦੀ ਗੱਲ ਹੈ, ਇੰਡੀਆ ਕਹਿੰਦਾ ਹੈ
ਕਿ ਜਿਹੜਾ ਹੁਣ ਇਲਾਕਾ ਕੋਈ 2 ਮਹੀਨੇ ਹੋਏ ਹੈ ਰੂਸ ਨੇ ਯੂਕਰੇਨ ਦਾ ਨੱਪਿਆ, ਉਹ ਜਿਹੜੇ ਨੱਪੇ ਹੋਏ ਇਲਾਕੇ ਹੈ ਉੱਥੇ ਰੂਸ ਨੇ ਰੈਫਰੈਂਡਮ ਰਾਇਮਤ ਹਾਸਲ ਕੀਤੀ ਹੈ, ਝੂਠੀ ਤੌਰ ਦੇ ਨਾਲ ਉੱਥੇ ਬਕਸੇ ਭਰਦੇ ਹੈ ਕਿ ਉਹ ਕਬਜ਼ੇ ਵਾਲੇ ਇਲਾਕੇ ਯੂਕਰੇਨ ਦੇ ਰਾਇਮਤ ਦੇ ਰਾਹੀਂ ਕਹਿ ਰਹੇ ਹੈ ਕਿ ਅਸੀਂ ਰੂਸ ਦੇ ਨਾਲ ਰਹਿਣਾ। ਹੁਣ ਜੇ ਰਾਇਮਤ ਰੈਫਰੈਂਡਮ ਪਲੇਬਸਾਈਟ ਦੇ ਖਿਲਾਫ ਹੈ, ਇਲੈਕਸ਼ਨਾਂ ਦੇ ਖਿਲਾਫ ਹੈ, ਫਿਰ ਰੂਸ ਨੂੰ ਇੰਡੀਆ ਕਿਉਂ ਨਹੀਂ ਖੰਡਨ ਕਰ ਰਿਹਾ ਕਿ ਉਹਨਾਂ ਨੇ ਰੈਫਰੈਂਡਮ ਉੱਥੇ ਯੂਕਰੇਨ 'ਚ ਕਿਉਂ ਕਰਾ ਰਹੇ ਆ? ਇਹ ਸਿਰਫ ਇਹ ਹੈ ਕਿ ਜਿਹੜੇ ਸਿੱਖ ਹੈਗੇ ਆ ਅਮਨ ਪਸੰਦ ਤਰੀਕੇ ਦੇ ਨਾਲ ਰਹਿਣਾ ਚਾਹੁੰਦੇ ਆ। ਹੁਣ ਹੱਟ ਦੀ ਗੱਲ ਮੈਂ ਕਰਦਾ ਕਿ ਬਲੂ ਸਟਾਰ ਤੋਂ ਪਹਿਲਾਂ ਸ਼ੁਰੂ ਹੋਇਆ 1946 ਦੇ ਵਿੱਚ ਭਰੇ ਸਰਬਸੰਮਤੀ ਦੀ ਮੱਤ ਦੇ ਨਾਲ ਪੂਰੀ STPC ਨੇ ਮਤਾ ਪਾਸ ਕੀਤਾ ਕਿ ਸਾਨੂੰ ਖਾਲਿਸਤਾਨ ਚਾਹੀਦਾ। ਉਹਦੇ 'ਚ ਮਾਸਟਰ ਤਾਰਾ ਸਿੰਘ ਵੀ ਸੀਗੇ, ਉਹਨਾਂ ਨੇ ਇਲਾਕੇ ਵੀ ਦੱਸਦੇ, ਚਨਾਬ ਤੋਂ ਲੈ ਕੇ ਦਰਿਆ ਤੋਂ ਜਮਨਾ ਦਰਿਆ ਤੱਕ। ਇਹ ਇੱਕ STPC ਦਾ ਮਤਾ ਹੈਗਾ। ਇਸ ਤੋਂ ਪਹਿਲਾਂ ਕਾਮਰੇਡ ਪਾਰਟੀ CPI ਨੇ ਮਤਾ ਪਾਸ ਕੀਤਾ ਸੀ 1943 ਦੇ ਵਿੱਚ। ਹਰਕਿਸ਼ਨ ਸਿੰਘ ਸੁਰਜੀਤ ਉਹ ਮਤਾ ਪਾਸ ਕਰਾਉਣ ਵਾਲੇ ਸੀਗੇ। ਉਹ ਸੀਗਾ ਕਿ ਸਿੱਖਾਂ ਦਾ ਵੀ ਖਾਲਿਸਤਾਨ ਹੋਣਾ ਚਾਹੀਦਾ ਹੈ। ਜੇ ਅੰਗਰੇਜ਼ਾਂ ਨੇ ਹਿੰਦੁਸਤਾਨ ਨੂੰ ਛੱਡ ਕੇ ਜਾਣਾ, ਜੇ ਹਿੰਦੂਆਂ ਦਾ ਰਾਜ ਲਹਿਦਾ ਦੇਣਾ ਤੇ ਮੁਸਲਮਾਨਾਂ ਦਾ ਲਹਿਦਾ ਪਾਕਿਸਤਾਨ 'ਚ ਦੇਣਾ, ਫਿਰ ਸਿੱਖਾਂ ਦਾ ਖਾਲਿਸਤਾਨ ਹੋਣਾ ਚਾਹੀਦਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਕੋਈ ਨਜਾਇਜ਼ ਚੀਜ਼ ਅਸੀਂ ਕਰ ਨਹੀਂ ਰਹੇ। ਇਹ ਵੀ ਇੰਟਰਨੈਸ਼ਨਲ ਪੱਧਰ ਦੇ ਉੱਤੇ ਇੰਡੀਆ ਹੁਣ ਜਿਹੜੇ ਵੀ ਜਮਹੂਰੀਅਤ ਦੇ ਸੰਦ ਹੁੰਦੇ ਹੈ, ਇੱਕ ਤਾਂ ਇਲੈਕਸ਼ਨ ਹੁੰਦਾ, ਇੱਕ ਰੈਫਰੈਂਡਮ ਹੁੰਦਾ, ਇੱਕ ਪਲੇਬਸਾਈਟ ਹੁੰਦਾ, ਇਹ ਸਾਰਿਆਂ ਦੇ ਖਿਲਾਫ ਬੋਲੀ ਜਾ ਰਿਹਾ ਹੈ। ਪਰ ਆਪ ਇਹਨਾਂ ਚੀਜ਼ਾਂ ਨੂੰ ਮੰਨਣ ਤੋਂ ਇਨਕਾਰ ਹੈ। ਮੈਂ ਪੁੱਛਦਾ ਕਿ ਫਿਰ ਇਹ ਤੁਸੀਂ ਜਮਹੂਰੀਅਤ ਪਸੰਦ ਹੋ ਕਿ ਤੁਸੀਂ ਤਾਨਾਸ਼ਾਹ ਲੋਕ ਹੈਗੇ ਹੋ ਕਿ ਜਿਹੜੀ ਚੀਜ਼ ਤਾਂ ਤੁਹਾਨੂੰ ਪਸੰਦ ਆਉਂਦੀ ਹੈ। ਦੂਜਾ ਜਿਹੜਾ ਸੰਵਿਧਾਨ 1925 ਦੇ ਵਿੱਚ ਲਿਖਿਆ ਗਿਆ, ਉਹਦੇ ਵਿੱਚ ਸਿੱਖਾਂ ਦੇ 2 ਨੁਮਾਇੰਦੇ ਗਏ ਸੀਗੇ। ਇੱਕ ਸੀ ਸਰਦਾਰ ਭੁਪਿੰਦਰ ਸਿੰਘ ਮਾਨ, ਦੂਜੇ ਸੀ ਸਰਦਾਰ ਹੁਕਮ ਸਿੰਘ। ਤੁਸੀਂ 1950 ਦਾ ਸੰਵਿਧਾਨ ਕਿਸੇ ਵੀ ਹਾਈ ਕੋਰਟ 'ਚ ਪਿਆ ਹੋਊਗਾ, ਦਿੱਲੀ ਦੇ ਵਿੱਚ ਪਿਆ ਹੋਊਗਾ, ਉੱਥੇ ਕਿਸੇ ਵੀ ਸਿੱਖ ਨੁਮਾਇੰਦੇ ਦੇ ਦਸਤਖਤ ਨਹੀਂ ਹੋਏ, ਨਾ ਸਰਦਾਰ ਭੁਪਿੰਦਰ ਸਿੰਘ ਦੇ, ਨਾ ਸਰਦਾਰ ਹੁਕਮ ਸਿੰਘ ਦੇ। ਉਹਨਾਂ ਨੇ ਤਾਂ ਦਸਤਖਤ ਨਹੀਂ ਕੀਤੇ ਕਿਉਂ ਕਰਕੇ ਜੋ ਵਾਅਦੇ ਗਾਂਧੀ ਨੇ ਤੇ ਨਹਿਰੂ ਨੇ ਸਿੱਖਾਂ ਨਾਲ ਕੀਤੇ ਸੀਗੇ ਕਿ ਤੁਸੀਂ ਸਾਡੇ ਨਾਲ ਚੱਲੋ, ਅੰਗਰੇਜ਼ ਨੂੰ ਆਪਾਂ ਕੱਢੀਏ ਤੇ ਤੁਹਾਨੂੰ ਸਾਰਾ ਕੁਝ ਦੇਵਾਂਗੇ, ਇੱਕ ਇਹੋ ਜਿਹਾ ਹਿੱਸਾ ਦੇਵਾਂਗੇ ਹਿੰਦੁਸਤਾਨ ਦਾ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਅਸੀਂ ਕਾਨੂੰਨੀ ਇੰਟਰਨੈਸ਼ਨਲ ਲਾਅ ਦੇ ਤਹਿਤ ਅਮਨ ਪਸੰਦ ਤਰੀਕੇ ਦੇ ਨਾਲ ਅੱਜ ਇਹ ਖਾਲਿਸਤਾਨ ਦਾ ਕੇਸ ਹੋਮ ਮਿਨਿਸਟਰੀ, ਗ੍ਰਹਿ ਵਜ਼ਾਰਤ ਤੋਂ, ਰੱਖਿਆ ਵਜ਼ਾਰਤ, ਡਿਫੈਂਸ ਮਿਨਿਸਟਰੀ ਤੋਂ ਉੱਤੇ ਚਾੜ ਕੇ ਫੋਰਨ ਮਿਨਿਸਟਰੀ ਦੇ ਵਿੱਚ ਲੈ ਚੁੱਕੇ ਹੈ। ਤੇ ਜਿਹੜੀ ਇਹ ਇੱਕ ਬਹੁਤ ਵੱਡੀ ਗੱਲ ਹੈ ਅਮਨ ਪਸੰਦ ਤਰੀਕੇ ਦੇ ਨਾਲ, ਤੇ ਮੈਂ ਸਾਰੀ ਸਿੱਖ ਕੌਮ ਨੂੰ ਇਹਦਾ ਮੁਬਾਰਕ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I want to tell the Sikhs that since 1984, when the Indian government with the forces of Britain and Soviet Russia attacked the holiest Sikh shrine, the Darbar Sahib, with tanks, artillery and other deadly weapons, Sant Janel Singh Bhindranwala defended the honor of the Sikh Darbar Sahib with his life. And his last words were that if India attacks the Darbar Sahib, the foundation stone of Khalistan will be laid. So, beginning from 1984, our party, on the thought and the ideology of Sant Janel Singh Bhindranwala, have been making a peaceful struggle
to gain our independence from the Hindu Indian state. And I wish to tell you that initially when the Khalistan issue started, it used to be dealt with by the Union Home Ministry. But in 1984, when the Indian Army and the other armies attacked the state of Sikhs, the Defence Ministry of India also came to be involved in this struggle. Now the latest advancement is that from the Home Ministry to the Defence Ministry, this struggle has gone up to the Foreign Ministry of India, and Mr. Jaishankar, the Foreign Minister, has given a stern warning to Canada that they can't hold referendums for the Sikhs. Now, democracy has three tools. One is elections, other is referendums, and the third is the plebiscite. These are the only three peaceful means by which we can gather the opinion of the masses, what they want. But India is opposing all these tools of democracy. In 1948, the United Nations Security Council passed a resolution that there should be a plebiscite in Kashmir. Now, the Kashmiris are struggling, but India does not implement the 1948 resolution of a plebiscite for Kashmir. We've gone through many hardships. We've sacrificed a lot. I have been in prison many times. Nevertheless, we have not given up our quest for an independent sovereign state which should come between Islamic Pakistan, which is a nuclear armed state, Hindu India, which is a nuclear armed state, and up there, Communist China, which is another nuclear armed state. If they come to blows, the Sikh and the Punjabi civilization will be totally destroyed from the face of this earth. So we say that we want peace in South Asia, and now the advancement in this struggle is that basically from the Home Ministry, from the Defence Ministry, it has come up into the Foreign Ministry of India, and the Foreign Minister, Mr. Jaishankar, has chided Canada for holding referendums. Now, referendum is a basic tool of democracy to ascertain the will of the people. If Russia has annexed 4 territories of Ukraine and it has used the referendum to gauge what the people want in the occupied areas by Russia, India doesn't condemn that. That is all right if Russia holds these referendums. But if Canada or anybody else holds a referendum, then this is not what India wants. It's trying to behave like a superpower to thrash everybody who wants liberty. And it is a right because the Shromani Gurudwara Prabandhak Committee in its full house unanimously in 1946 passed a resolution for an independent and sovereign state of Khalistan, which from the river Chenab to the river Jamna. These are all on record. And then the Hindu leadership, Mr. Gandhi and Nehru, promised the world to the Sikhs that if they join the Hindu struggle for independence from the British, in the words of Nehru, he said, we will give the Sikhs an area where they can feel the glow of independence. Now, if all those promises are forgotten and the crimes of genocide, memoricide, vandalism, ethnocide have been committed on the Sikh people, where else are we going to go? We can only go to the tools of democracy, which are a referendum, an election,
and a plebiscite. That's what we are doing. And the fact that this question of Khalistan has reached the Foreign Affairs Ministry is a step forward towards the march of Khalistan. That's what I want to tell you, and thank you very much. Vaheguru Ji Ka Khalsa, Vaheguru